ਖਾਲਸਾ ਜੀ। ਸਤਿਕਾਰਯੋਗ ਜੁਗਰਾਜ ਸਿੰਘ ਤੂਫਾਨ, ਭਾਈ ਅਵਤਾਰ ਸਿੰਘ ਜੀ ਬ੍ਰਹਮਾ, ਭਾਈ ਮਥਰਾ ਸਿੰਘ ਜਦੋਂ ਗੁਰੂ ਕੇ ਸਿੰਘਾਂ ਨੂੰ ਮੁਕਾਉਣ ਵਾਸਤੇ ਸਮੇਂ ਦੀਆਂ ਸਰਕਾਰ ਨੇ ਮੰਡ ਆਪਰੇਸ਼ਨ ਕੀਤਾ, ਉੱਪਰੋਂ ਹੈਲੀਕਾਪਟਰ ਚੜ੍ਹ ਕੇ ਆਏ। ਕਿਸ ਤਰ੍ਹਾਂ ਗੋਲੀਆਂ ਦੇ ਨਾਲ ਭੁੰਨ ਕੇ ਉਹ ਹੈਲੀਕਾਪਟਰ ਜਿਹੜੇ ਧਰਤੀ ਦੇ ਉੱਤੇ ਸੁੱਟੇ, ਉਸ ਸਮੇਂ ਦਾ ਸੀਨ ਆਪ ਜੀ ਦੀ ਸੇਵਾ ਦੇ ਵਿੱਚ ਬਿਆਨ ਇਉਂ ਕੀਤਾ ਜਾ ਰਿਹਾ ਹੈ ਜੀ। ਹੋ